ਵਿਦੇਸ਼ ਮੰਤਰਾਲੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਤਰ ਵਿੱਚ ਹੋਈ ਗੱਲਬਾਤ ਨੂੰ ਬੇਹੱਦ ਹਾਂ ਪੱਕੀ ਦੱਸਿਆ ਹੈ। ਦੋਹਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਦੇਸ਼ ਸਕੱਤਰ ਵਿਨੇ ਮੋਹਨ ਕਵਾਤਰਾ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਦੌਰਾਨ ਦੁਵੱਲੇ ਵਪਾਰ, ਪੂੰਜੀਕਾਰੀ, ਊਰਜਾ ਅਤੇ ਖੇਤਰੀ ਮੁੱਦਿਆਂ ਤੇ ਚਰਚਾ ਕੀਤੀ ਗਈ। ਉਨ੍ਹਾਂ ਕਿਹਾ ਕਿ ਭਾਰਤ ਅਤੇ ਕਤਰ ਵਿਚਾਲੇ ਦੁਵੱਲਾ ਵਪਾਰ ਅਤੇ ਹੋਰਨਾਂ ਖੇਤਰਾਂ 'ਚ ਰਿਸ਼ਤੇ ਲਗਾਤਾਰ ਮਜ਼ਬੂਤ ਹੋਏ ਨੇ। ਉਨ੍ਹਾਂ ਦੱਸਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਤਰ ਦੀ ਦੂਜੀ ਰਸਮੀ ਯਾਤਰਾ ਕੀਤੀ ਗਈ ਏ। ਪ੍ਰਧਾਨ ਮੰਤਰੀ ਨੇ ਕਤਰ ਦੇ ਅਮੀਰ ਨੂੰ ਭਾਰਤ ਆਉਣ ਦਾ ਸੱਦਾ ਦਿੱਤਾ। ਇਸ ਦੌਰਾਨ ਉਨ੍ਹਾਂ 8 ਸਾਬਕਾ 9 ਸੈਨਿਕ ਅਧਿਕਾਰੀਆਂ ਦੀ ਰਿਹਾਈ ਲਈ ਅਮੀਰ ਦਾ ਧੰਨਵਾਦ ਵੀ ਕੀਤਾ। Prime Minister's just concluded official visit to Qatar. As you know, Prime Minister Shri Narendra Modi ji arrived in Doha yesterday evening on what is his second official visit to Qatar. He was welcomed at the airport by Minister of State for Foreign Affairs, His Excellency Mr. Sultan bin Said Al Maraiki. Prime Minister, you would recall, had last visited Qatar in 2016. Yesterday evening, Prime Minister Modi met with the Prime Minister and Foreign Minister of Qatar.